प्यारे विद्यार्थियों, सब तो पहला गुरु साहब जी बख्शी फतेह की सांझ पाइए। गजबख्श आखो जी, वाहिगुरू जी का खालसा, वाहिगुरू जी की फतेह। स्टूडेंट एक बार जागे नहीं गए, फतेह बुला दो एक बार, पता लगे भी जाग रहे हो। सी वाहिगुरू जी का खालसा, वाहिगुरू जी की फतेह। मैं रात ना तैयारी कर रहा सी, बड़ी इमानदारी नाल दसा, तो मैं डॉक्टर पजिंदर नूं फोन करिया। मैं कहा वीरे टाइम किन्ना गुजाओगे, कहिंदे 25 to 30 minutes हैगे तुहाडे कोले। उस हिसाब नाल आपणा तुसीं परचा तैयार कर लेना। तो 13 pages का पेपर सिंगल स्पेस से तैयार किया सीगा। भाई साहब ने पहले इशारा देता 10 to 12 minutes। चलो कुछ च समुंदर पराउण वाली गल है, करदे आ कोशिश वीरे। मैं आस करदा जिवें डॉक्टर सतीश उन्हां दा मुकाबला तां नहीं कर सकते, साडे गुरु जन ने, गुरु जन ना कहा साडे उस्ताद जन ने। यह गुरु जन लफ्ज जिहड़ा वह गलत प्रचलित हो गया, जिवें उन्होंने रौचकता नाल तुहानूं बन्नी रखिया। आस करांगा शायद मैं भी बन सकां तुहानूं। अज दा जिहड़ा विशा है गुरु नानक बाणी दी अजोके दौर विच प्रासंगिकता, इनू जे आपां थोड़ा संधि विशेष करिए ना, अड अड करके वेखीए, तां चार हिस्सों च आपां विचार जी कर सकते हैं। पहला गुरु, गुरु की चीज़ है। फिर गुरु नानक कौन सन, उन्हां दी बाणी सानू की संदेश दिंदी है, ते उस बाणी दा अज दे टाइम ते की उन्हां दी उहदी रेलेवेंस है। ये सारी विचार नूं कंसाइज रूप दे विच आपां देखना होवे तां सब तों पहली गल गुरु। गुरु जे आपां शाब्दिक अर्थ इहदी परिभाषा यह सारियां चीज़ां विद्वानां वालियां गल्लां छड्ड के सिर्फ आपां एक आम जग्यासु आम व्यक्ति दे पद्धर ते सोचिए तां कहिंदे गुरु ज्ञान है। ज्ञान उह जिहड़ा साडे मन दे विचों साडी आत्मा दे विचों उपजदा। मैं बड़ी सधारण जी गल करन लगा, असीं जदों कोई माड़ा काम करिए ना, कोई गलत काम करन लगीए, तां साडे अंदरों एक आवाज़ आउंदी है नहीं ये गल ठीक नहीं है। वो गल वखरी है, वो आपां आवाज़ नूं दबा लैंदे आ। वो आवाज़ आउंदी कित्थों है, वो जिहड़ी आवाज़ आ रही है विद्वानां ने उस आवाज़ नूं गुरु दा रुतबा दित्ता। संखेप गल इत्थे मुका के अगे चलदा गुरु नानक ते। गुरु नानक साहिब तो पहला बहुत पीर पैगंबर होए, ऋषि मुनि होए, बड़ियां गल्लां हो रहियां कोई अदियां, परंतु गुरु अर्जन साहब ने गुरु नानक साहब की सिफत विच बड़े पावन बचन विच उचारे ने। कहिंदे ज्ञान ध्यान किछ करम ना जाना, सार न जाना तेरी, सब ते वड्डा सतगुर नानक जिन कल राखी मेरी। सब तो वड्डे गुरु नानक साहब होए ने जिन्हें भी अज तक पीर पैगंबर हो चुके। वो डिटेल मैं इन्हें साझी की पेपर के फिर करे सही किवें वड्डे ने, वड्डतव की है उन्हों का। असल विच गुरु नानक साहब का जरा आगमन है वो विद्वान दो तरीके मानते हैं, एक तो बाय बर्थ। एक गल इतने मैं करता जावा, गुरु नानक साहब असी बड़े ही इग्नोरेंटली अवचेतन असी गुरु नानक साहब का जन्म कह दें। हूँ भी जो गल चली सी कहते जी असी जन्म दिहाड़ा मना जा रहे हैं, 550 साल सवेरे गल हुई सी। प्यारे विद्यार्थीओ, जन्म नहीं है, गुरु साहब पावन बाणी विच बख्शिश करते हैं, कहते सो मुख जलाओ जित कहे ठाकुर जोनी। वो मूँह सड़ जाए जिहड़ा यह कहता कि परमात्मा जून विच पाउंदा। सो गुरु नानक साहब का प्रकाश होया बच्चे। आपां जे अज तक गलत कहिंदे आए हां तां सुधार लईए। गुरु नानक साहब का प्रकाश, विद्वान जन कहिंदे ने भी गुरु नानक साहब प्रकाश तो ही गुरु सन। एक धिर अजिही है कहिंदे भी गुरु नानक साहब वेई नदी के प्रवेश तो बाद जदों पार ब्रह्म परमेश्वर तो गुर परमेश्वर अवतरित होकर आउंदे आ, उस तो बाद उन्हां दा जिहड़ा जगत चलन का जरा तारनहित प्रयोजन है उद्देश है वह शुरू होंगे।
सो वेई नदी वाली गल मैं कहना थोड़ी इंट्रस्टिंग रहेगी। वेई नदी सुल्तानपुर लोधी आप जे किसी नहीं दर्शन किए तो आप शताब्दी मना रहे हैं तो सानू दर्शन करने चाहिए आ। सुल्तानपुर लोधी रहते हुए गुरु नानक साहब जदों उन्होंने नौकरी छड़ती, मैं इतिहास वाल नहीं जाता, मैं तो उदास रहन लगे। एक दिन वेई के कंडे जाके बैठे तो कहते कपड़े उतार के वेई विच प्रवेश होए, वेई विच प्रवेश होए तो तीन दिन बाहर ना निकले। सधारण साडा मनुख असी आपां भी क्वेश्चन अराइज कर सकते हैं भी तीन दिन अलोप किवें हो गए, पानी च किथे गए। तो साडा एक जन्म साखी साहित है, जन्म साखियां ने चार इंपॉर्टेंट जन्म साखियां गुरु नानक साहब के संबंध में मिलती बच्चों। उन्होंने पुरातन जन्म साखी है, बड़ा सुंदर कोट करता साहित्य साखीकरण के, मैं पढ़ के सुनाना चाहांगा। वो साखी छोटी जी साखी है, कहिंदे आग्या परमेसर की होई जो नानक भगत हाजिर हुआ ता अमृत का कटोरा भर कर आग्या नाल मिलिया, हुक्म हुआ नानक यो अमृत मेरे नाम का प्याला है तू पियो। तब गुरु नानक तस्लीम की प्याला पीता, साहिब मेहरबान हुआ, नानक मैं तेरे नाल हाँ, मैं तेरे ताई निहाल किया है, और जो तेरा नाम लेवेगा सो सब मैं निहाल कीते हैं। तब फिर आग्या आई, हुक्म हुआ नानक जिस ऊपर तेरी नज़र तिस ऊपर मेरी नज़र, जिस ऊपर तेरा कर्म तिस ऊपर मेरा कर्म, मेरा नाव पारब्रह्म परमेश्वर और तेरा नाव गुरु परमेश्वर। तब गुरु नानक पैरी पाया सिर पाओ दरगाह बाबे नूं मिलिया। ये गुरु नानक साहिब के इस संसार ते आउण तों बाद गुरु रूप विच अवतरित होण दी घटना सानूं साखी कर सुणाउंदा। इस तों बाद गुरु नानक साहिब ने किवें आके अपने जगत जलंधे नूं तारन तपना प्रयोजन जिहड़ा शुरू किया, वह सारियां गल्लां छड़दा होया संखेप दे विच एक साखी मैं तुहानूं सुणाउंदा, जिहदे विच गुरु नानक साहिब कहिंदे जगत जलंधे दे उधार खातर इस धरती दे उत्ते आए, वह एक मिशन लैके आए कि मैं इस संसार नूं तारना है, इस मनुख की संपूर्ण गुलामी कटनी है। तो उस गुलामी कट्टन नूं गुरु साहिब ने तीन मुख कारण किए। वो पहला एक रब नूं पेश किया, रब जिहड़ा खंडित सीगा, वख वख रब लोगों के वखो वख रब सीगे, वखो वख धर्मां दे वखो वख रब सीगे, उन्हां नूं एक किया, यूनिटी ऑफ गॉड है जिहड़ी वह पेश की। दूसरी गल जिहड़ी मनुख जाति वर्णा विच वंडी हुई सी, हुणे गल हुई सी वर्णाश्रम की, उन्हां वर्णा नूं एक दिता एक किया। तीसरी गल तीसर पंथ चला के गुरु नानक साहिब ने अपना एक मार्ग दुनिया के सामने एक रस्ता दसिया जिन्हों अध्यात्मवाद का नाम दिता। यह पहला कार्य जरा उन्होंने किया भी रब एक किया, एक रब की की फिलोसफी है, डॉक्टर साहब ने हमने गल की सी वो फिलोसफिकल गलों छड़ते हुए रब करता की है, रब रहिंदा कित्थे आ, ये सारिया गलों दार्शनिक गलों एक साखी के फरा का यतन करता। बगदाद की धरती से गुरु नानक साहब एक बार जाते हैं, दस्तगा दस्तगीर पीर का नाम तुम जो सुनया हो, बगदाद की धरती से बाबे नानक का परम मित्र भाई मरदाना जी नाल ने जाके अमृत वेला हुंदा ते अपनी गुरु नानक साहब बाबे मरदाने नूं कहिंदे आ भी मरदानिया रवाब बजा, भाई साहब रवाब छेड़ते हैं तो गुरु साहब कीर्तन की जी आरंभता करते हैं, जो कीर्तन करते हैं तो सुर लाते हैं आस पास जिन्हें लोग होंगे है, क्यों बगदाद इराक के अजक पहले टाइम तो मुसलमान लोग ने उत्थे रहिंदे, मुसलमानों अंदर मुसलमानों के अंदर संगीत की मनाही है, जो लोग सुनते हैं संगीत की धुन आवाज़ तो लोगों के अंदर गुस्सा रोह चढ़ता भी कड़ा काफर आ गया जोड़ा ये इतने संगीत उच्चारण कर रहा। जाते हैं बाबे नानक भाई साहब भाई कवि संतोख सिंह जी ने इतों तक लिखे कि महाराज ने बट्टे मारते हैं,
ਵੱਟੇ ਮਾਰਦੇ ਆ ਕੋਲੇ ਖੂਹ ਦੇ ਕੋਲ ਬੈਠੇ ਮਹਾਰਾਜ ਕੀਰਤਨ ਕਰਦੇ ਹੁੰਦੇ ਆ ਤਾਂ ਇੱਕ ਬੰਦਾ ਉਹਨਾਂ 'ਚ ਜਾ ਕੇ ਦਸਤਗੀਰ ਪੀਰ ਨੂੰ ਸ਼ਿਕਾਇਤ ਕਰ ਦਿੰਦਾ ਕਿ ਇੱਥੇ ਕੋਈ ਹਿੰਦੂ ਕਾਫਰ ਆਇਆ ਉਹ ਸੰਗੀਤ ਦਾ ਉਚਾਰਨ ਕਰ ਰਿਹਾ। ਹੁਕਮ ਹੁੰਦਾ ਬਾਬੇ ਨਾਨਕ ਨੂੰ ਫੜ ਕੇ ਲਿਆਉਣ ਦਾ। ਮੈਂ ਸੰਖੇਪ ਕਰ ਰਿਹਾ ਗੱਲ ਨੂੰ। ਦਸਤਗੀਰ ਪੀਰ ਦੀ ਹਜ਼ੂਰੀ ਵਿੱਚ ਹਾਜ਼ਰ ਕੀਤਾ ਜਾਂਦਾ ਬਾਬੇ ਨਾਨਕ ਨੂੰ ਅਤੇ ਪੀਰ ਜਦੋਂ ਗੁਰੂ ਸਾਹਿਬ ਦੇ ਦਰਸ਼ਨ ਕਰਦਾ ਅਤੇ ਇੱਕ ਵਾਰ ਤਾਂ ਬੜਾ ਨੂਰਾਨੀ ਚਿਹਰਾ ਦੇਖ ਕੇ ਹੈਰਾਨੀਜਨਕ ਹੁੰਦਾ ਵੀ ਇਹ ਫਕੀਰ ਕੋਈ ਆਮ ਬੰਦਾ ਨਹੀਂ ਲੱਗਦਾ, ਪਰੰਤੂ ਫਿਰ ਵੀ ਜਨ ਸਮੂਹ ਦਾ ਜ਼ੋਰ ਸੀ ਵੀ ਇਹਨੇ ਇਹ ਕਾਫਰ ਹੈ। ਤਾਂ ਪੀਰ ਗੁਰੂ ਨਾਨਕ ਸਾਹਿਬ ਨੂੰ ਸੰਬੋਧਨ ਹੁੰਦਾ, ਉਹ ਕਹਿੰਦਾ ਵੀ ਫਕੀਰ ਜੀ ਤੁਸੀਂ ਲੱਗਦੇ ਤਾਂ ਭਲੇ ਮਾਣਸ ਹੋ, ਪਰੰਤੂ ਤੁਹਾਨੂੰ ਪਤਾ ਨਹੀਂ ਸ਼ਰ੍ਹਾਂ ਦੇ ਮੁਤਾਬਕ ਸੰਗੀਤ ਦਾ ਸੰਗੀਤ ਗਾਉਣਾ ਇਹ ਪਾਪ ਹੈ, ਗੁਣਾ ਹੈ, ਕੁਫਰ ਹੈ। ਤਾਂ ਬਾਬਾ ਨਾਨਕ ਕਹਿੰਦੇ ਨੇ ਵੀ ਸੰਗੀਤ ਤਾਂ ਪਰਮਾਤਮਾ ਨੂੰ ਮਿਲਣ ਦਾ ਇੱਕ ਜ਼ਰੀਆ, ਕੀਰਤਨ ਤਾਂ ਇੱਕ ਭਗਤੀ ਹੈ, ਪਰੰਤੂ ਗੁਰੂ ਨਾਨਕ ਸਾਹਿਬ ਦੀਆਂ ਗੱਲਾਂ ਤੋਂ ਉਹਨਾਂ ਦਾ ਜਿਹੜਾ ਡਾਇਲਾਗ ਹੈ ਉਹ ਬੜਾ ਸੁੰਦਰ, ਭਾਈ ਸਾਹਿਬ ਨੇ ਸੂਰਜ ਪ੍ਰਕਾਸ਼ 'ਚ ਕੋਟ ਕੀਤਾ। ਉਹ ਜਿਹੜਾ ਪੀਰ ਹੈ ਗੁਰੂ ਨਾਨਕ ਸਾਹਿਬ ਨੂੰ ਕਹਿੰਦਾ, ਕਹਿੰਦਾ ਫਕੀਰ ਜੀ ਜੇ ਤੁਸੀਂ ਮੇਰੇ 3 ਸਵਾਲਾਂ ਦਾ ਜਵਾਬ ਦੇ ਦਿਓ ਤਾਂ ਮੈਂ ਤੁਹਾਨੂੰ ਜਾਣ ਦੂੰਗਾ, ਨਹੀਂ ਤਾਂ ਸਾਡੀ ਸ਼ਰ੍ਹਾਂ ਦੇ ਅਨੁਸਾਰ ਅਸੀਂ ਬੰਦੇ ਨੂੰ ਵੱਟੇ ਮਾਰ ਮਾਰ ਕੇ ਉਹਦਾ ਜਿਹੜਾ ਸਵਾਸ ਕੱਢ ਲੈਂਦੇ ਹਾਂ, ਇਸ ਪ੍ਰਕਾਰ ਦੀ ਸਜ਼ਾ ਦਿੱਤੀ ਜਾਂਦੀ ਹੈ। ਤਾਂ ਗੁਰੂ ਨਾਨਕ ਸਾਹਿਬ ਕਹਿੰਦੇ ਵੀਰ ਜੀ ਪੁੱਛੋ ਕਿਹੜੇ 3 ਸਵਾਲ ਨੇ। 3 ਸਵਾਲ ਗੁਰੂ ਨਾਨਕ ਸਾਹਿਬ ਪੁੱਛਦੇ ਆ ਜਦੋਂ ਤਾਂ ਪੀਰ ਕਹਿੰਦਾ, ਪਹਿਲਾ ਸਵਾਲ ਕਹਿੰਦਾ ਮੇਰੇ ਮਨ 'ਚ ਬੜੇ ਚਿਰਾਂ ਤੋਂ ਮੈਨੂੰ ਉਤੇਜਨਾ ਮੇਰੇ ਮਨ ਦੇ ਵਿੱਚ ਕਿ ਕੀ ਅੱਲਾਹ ਹੈ, ਜੇ ਹੈ ਤਾਂ ਅੱਲਾਹ ਤੋਂ ਪਹਿਲਾਂ ਕੀ ਸੀ। 2 ਸਵਾਲ ਅੱਲਾਹ ਰਹਿੰਦਾ ਕਿੱਥੇ ਆ। 3 ਸਵਾਲ ਅੱਲਾਹ ਕਰਦਾ ਕੀ ਹੈ। 3 ਸਵਾਲ ਅੱਲਾਹ ਤੋਂ ਪਹਿਲਾਂ ਕੀ ਸੀ, 2 ਅੱਲਾਹ ਰਹਿੰਦਾ ਕਿੱਥੇ ਆ, 3 ਅੱਲਾਹ ਕਰਦਾ ਕੀ ਹੈ। ਗੁਰੂ ਨਾਨਕ ਸਾਹਿਬ ਮੁਸਕਰਾ ਕੇ ਕਹਿੰਦੇ ਵੀਰ ਜੀ ਤੁਹਾਡੇ ਪਹਿਲੇ ਸਵਾਲ ਦਾ ਜਵਾਬ ਐਂ ਕਰੋ, ਕੁਝ ਅਸ਼ਰਫੀਆਂ ਮੰਗਾਓ। ਪੀਰ ਸੋਚਦਾ ਜਵਾਬ ਤਾਂ ਦਿੱਤਾ ਨਹੀਂ, ਨਾਮ ਪਹਿਲੀ ਭਰਨ ਲੱਗ ਗਿਆ ਬਾਬਾ। ਚਲੋ ਮੰਗ ਲਈਆਂ ਬਾਬੇ ਨੇ, ਅਸ਼ਰਫੀਆਂ ਮੰਗਾਈਆਂ ਗਈਆਂ। ਪੀਰ ਜੀ ਇਹ ਅਸ਼ਰਫੀਆਂ ਦੀ ਗਿਣਤੀ ਸ਼ੁਰੂ ਕਰੋ। ਕਹਿੰਦੇ ਸਵਾਲ ਮੈਂ ਕੀਤਾ ਕਿ ਤੁਸੀਂ ਕੀਤਾ, ਤੁਹਾਡੇ ਸਵਾਲ ਦਾ ਜਵਾਬ ਦੇ ਰਹੇ ਹਾਂ। ਅਸ਼ਰਫੀਆਂ ਦੀ ਗਿਣਤੀ ਸ਼ੁਰੂ ਕਰੋ। ਗਿਣਤੀ ਸ਼ੁਰੂ ਕੀਤੀ, 1, 2, 3, 4, 5 ਰੁਕ ਜਾਓ। ਬਾਬਾ ਕਹਿੰਦਾ ਰੁਕ ਜਾਓ, ਪੀਰ ਜੀ ਗਿਣਤੀ ਸਹੀ ਨਹੀਂ ਕਰ ਰਹੇ। ਪੀਰ ਹੈਰਾਨ ਹੁੰਦਾ ਵੀ ਹਾਲੇ ਤਾਂ ਗਿਣੀ 5 ਹੈ। ਨਹੀਂ ਕਹਿੰਦਾ, ਤੁਸੀਂ ਗਿਣਤੀ ਸਹੀ ਨਹੀਂ ਕਰ ਰਹੇ, ਦੁਬਾਰੇ ਗਿਣੋ। ਮੰਨ ਲੈਂਦਾ ਗੱਲ, 1, 2, 3, 4 ਰੁਕ ਜਾਓ, ਗਿਣਤੀ ਤੁਸੀਂ ਸਹੀ ਨਹੀਂ ਕਰ ਰਹੇ। ਵੀਰ ਜੀ ਫਕੀਰ ਸਾਈਂ ਮੈਂ ਹਾਲੇ 4 ਹੀ ਗਿਣੇ ਹੈ। ਕਹਿੰਦੇ ਨਹੀਂ ਗਿਣਤੀ ਸਹੀ ਨਹੀਂ। ਅੱਛਾ ਹਰਖ ਜਾਂਦਾ ਥੋੜ੍ਹਾ ਜਿਹਾ, ਕਹਿੰਦਾ ਜਦੋਂ ਗਲਤੀ ਹੋਊਗੀ ਜਿੱਥੇ ਗਲਤੀ ਹੋਊਗੀ ਉੱਥੇ ਹੀ ਰੁਕਣਾ। ਠੀਕ ਹੈ ਜੀ, 1 ਰੁਕ ਜਾਓ ਪੀਰ ਜੀ, ਰੁਕ ਜਾਓ, ਹਾਲੇ ਤਾਂ 1 ਹੀ ਗਿਣਿਆ। ਕਹਿੰਦੇ ਕਹਿੰਦੇ ਗਲਤੀ ਸਹੀ ਨਹੀਂ ਹੈ, ਗਿਣਤੀ ਸਹੀ ਨਹੀਂ ਹੈ। ਕਹਿੰਦੇ 1 ਹੀ ਗਿਣਿਆ, 1 ਤੋਂ ਪਹਿਲਾਂ ਕੁਝ ਹੈ ਹੀ ਨਹੀਂ। ਪੀਰ ਜੀ 1 ਤੋਂ ਪਹਿਲਾਂ ਕੁਛ ਨਹੀਂ, ਨਹੀਂ 1 ਤੋਂ ਪਹਿਲਾਂ ਕੋਈ ਗਿਣਤੀ ਨਹੀਂ, ਫਿਰ ਅੱਲਾ ਤੋਂ ਅੱਲਾ ਵੀ 1 ਹੈ, 1 ਤੋਂ ਪਹਿਲਾਂ ਕੁਛ ਨਹੀਂ। ਤਸੱਲੀ ਹੋ ਜਾਂਦੀ ਥੋੜ੍ਹੀ ਜੀ ਵੀ ਗੱਲ ਹੈਗੀ ਹੈ ਕੋਈ। 2 ਕੁਸ਼ਚਨ, ਅੱਲਾ ਰਹਿੰਦਾ ਕਿੱਥੇ ਆ। ਫਕੀਰ ਗੁਰੂ ਸਾਹਿਬ ਕਹਿੰਦੇ ਪੀਰ ਨੂੰ, ਦਸਤਗੀਰ ਪੀਰ ਨੂੰ, ਪੀਰ ਸਾਈਂ ਦੁੱਧ ਦਾ ਕਟੋਰਾ ਮੰਗਾਓ ਇੱਕ। ਕਹਿੰਦੇ ਭੁੱਖ ਵੀ ਲੱਗ ਗਈ ਫਕੀਰ ਨੂੰ, ਦੁੱਧ ਮੰਗ ਲਿਆ। ਚਲੋ ਦੁੱਧ ਦਾ ਕਟੋਰਾ ਆਉਂਦਾ ਗੁਰੂ ਸਾਹਿਬ ਦੇ ਅੱਗੇ, ਪੇਸ਼ ਕੀਤਾ ਜਾਂਦਾ। ਗੁਰੂ ਸਾਹਿਬ ਦੇਖ ਕੇ ਕਹਿੰਦੇ ਨਾ ਸਾਈ ਜੀ ਇਹਦੇ ਵਿੱਚ ਕੁਛ ਹੈ, ਮੈਂ ਨਹੀਂ ਪੀਣਾ, ਲੈ ਜਾਓ। ਫਕੀਰ ਦੇ ਮਨ 'ਚ ਕਿਤੇ ਥੋੜ੍ਹੀ ਜਿਹੀ ਚਿੰਤਾ ਆ ਜਾਂਦੀ ਹੈ ਵੀ ਕਿਤੇ ਮੇਰੇ ਸਾਥੀਆਂ ਨੇ ਕੁਛ ਮਿਲਾ ਤਾਂ ਨਹੀਂ ਦਿੱਤਾ, ਵੀ ਮੇਰੀ ਹੱਦ ਤੱਕ ਹੁੰਦੀ ਦੇਖ ਜਾਂ ਮੈਂ ਹਾਰਦਾ ਦੇਖ। ਵੀ ਜਵਾਬ ਦੇ ਰਿਹਾ ਫਕੀਰ, ਉਹ ਘੂਰਦਾ ਨਾ ਆਪਣੇ ਸੇਵਾਦਾਰਾਂ ਨੂੰ, ਕਹਿੰਦੇ ਦੁਬਾਰੇ ਲੈ ਕੇ ਆਓ ਦੁੱਧ। ਦੋਹਰੀ ਵਾਰ ਦੂਜਾ ਦੁੱਧ ਆਉਂਦਾ, ਗੁਰੂ ਸਾਹਿਬ ਫਿਰ ਜਵਾਬ ਦਿੰਦੇ ਨਹੀਂ ਕੁਛ ਹੈ ਕਹਿੰਦੇ। 3 ਫਿਰ ਆਉਂਦਾ, 3 ਜਦੋਂ ਆਉਂਦਾ ਤੇ ਗੁਰੂ ਸਾਹਿਬ ਫਿਰ ਰਿਪੀਟ ਕਰਦੇ ਆ, ਨਹੀਂ ਇਹਦੇ ਵਿੱਚ ਕੁਛ ਹੈ। ਉਹ ਪੀਰ ਔਖਾ ਹੋ ਜਾਂਦਾ ਵੀ ਹੁਣ ਤਾਂ ਮੇਰੇ ਸਾਥੀ ਆਪ ਦੇਖ ਕੇ
ਸੁੱਚਾ ਭਾਂਡਾ ਲੈ ਕੇ ਚੁਆਵਾਂ ਦੁੱਧ ਲੈ ਕੇ ਆਏ ਆ। ਕਹਿੰਦੇ ਪੀਰ ਜੀ ਹੈਰਾਨ ਨਾ ਹੋਵੋ, ਗੁੱਸੇ ਨਾ ਹੋਵੋ, ਇਹਦੇ ਵਿੱਚ ਕੁਝ ਹੈ। ਕਹਿੰਦੇ ਕੀ ਆ? ਕਹਿੰਦੇ ਇਹਦੇ ਵਿੱਚ ਮੱਖਣ ਹੈ, ਘਿਓ ਆ, ਇਹਦੇ ਦੁੱਧ ਦੇ ਵਿੱਚ ਕਣ ਕਣ ਵਿੱਚ ਘਿਓ ਸਮਾਇਆ ਹੋਇਆ ਦੀਂਦਾ। ਕਹਿੰਦੇ ਨਹੀਂ, ਦੀਂਦਾ ਨਹੀਂ, ਦਿਸਦਾ ਨਹੀਂ। ਇਸੇ ਤਰ੍ਹਾਂ ਪਰਮਾਤਮਾ ਕਣ ਕਣ ਵਿੱਚ ਬਚਾਇਆ ਵਸਿਆ ਹੋਇਆ, ਦਿਸਦਾ ਨਹੀਂ ਸਾਨੂੰ। ਤੁਸੀਂ ਪੁੱਛਦੇ ਨਹੀਂ ਰਹਿੰਦਾ ਕਿੱਥੇ? ਤੀਸਰਾ ਸਵਾਲ, ਕਰਦਾ ਕੀ ਆ ਪਰਮਾਤਮਾ, ਕਰਦਾ ਕੀ ਆ? ਤਾਂ ਗੁਰੂ ਸਾਹਿਬ ਫਿਰ ਰੌਚਕਤਾ, ਕਿਉਂਕਿ ਮਤਲਬ ਸਤੀਸ਼ ਜੀ ਨੇ ਬੰਨਿਆ ਹੋਇਆ ਕੰਮ, ਮੈਂ ਫੋਲੋ ਕਰ ਰਿਹਾ ਹਾਂ ਥੋੜ੍ਹਾ ਜਿਹਾ। ਗੁਰੂ ਸਾਹਿਬ ਕਹਿੰਦੇ ਫੀਰ ਜੀ, ਤੀਜੇ ਸਵਾਲ ਦਾ ਜਵਾਬ ਤਾਂ ਮਿਲੂਗਾ ਜੇ ਤੁਸੀਂ, ਕਿਉਂਕਿ ਉਹ ਉੱਪਰ ਆਸਣ 'ਤੇ ਬੈਠਾ ਸੀ ਆਪਣੇ, ਮੈਨੂੰ ਆਪਣੇ ਆਸਣ 'ਤੇ ਆ ਕੇ ਬੈਠਣ ਦਿਓਗੇ। ਕਹਿੰਦੇ ਇਹ ਤਾਂ ਗੁਨਾਹ ਵੀ ਮੈਂ ਆਪਣਾ ਆਸਣ ਛੱਡ ਕੇ ਤੈਨੂੰ ਫਕੀਰ ਨੂੰ ਕਿਵੇਂ ਦੇ ਦਾਂ? ਤੁਸੀਂ ਆਪ ਸੋਚੋ, ਇੱਥੇ ਆਪਣੇ ਪ੍ਰਿੰਸੀਪਲ ਬੈਠੇ ਹੋਣ, ਆਪਾਂ ਕਹੀਏ ਮੈਡਮ ਇੱਧਰ ਆ ਜਾਓ, ਮੈਂ ਬਹਿਣਾ, ਥੋੜ੍ਹੀ ਜਿਹੀ ਪ੍ਰੋਬਲਮ ਹੁੰਦੀ ਆ। ਤਾਂ ਫਕੀਰ ਪੀਰ ਨੂੰ ਜਵਾਬ ਚਾਹੀਦਾ ਸੀ, ਸਲਾਹ ਮਸ਼ਵਰਾ ਕੀਤਾ ਨਾਲ ਦਿਆਂ ਨਾਲ। ਤਾਂ ਕਹਿੰਦੇ ਨਹੀਂ ਜੀ, ਤੁਸੀਂ ਸਾਈਂ ਨੂੰ ਉੱਤੇ ਆਉਣ ਦਿਓ, ਫਕੀਰ ਨੂੰ ਜਵਾਬ ਤਾਂ ਚਾਹੀਦਾ। ਹੁਣ ਪੀਰ ਜਾ ਕੇ ਹੇਠਾਂ ਬੈਠ ਗਿਆ, ਮਹਾਰਾਜ ਆ ਕੇ ਆਸਣ 'ਤੇ ਸੱਜ ਕੇ ਉੱਠੇ। ਫਕੀਰ ਸਾਈਂ, ਪੀਰ ਸਾਈਂ, ਇਹ ਤੁਹਾਡੇ ਤੀਜੇ ਸਵਾਲ ਦਾ ਜਵਾਬ, ਰੱਬ ਕਰਦਾ ਕੀ ਹੈ? ਜਿਹੜੇ ਹੇਠਾਂ ਬੈਠੇ ਹੁੰਦੇ ਧਰਤੀ ਤੋਂ ਆਕਾਸ਼ਾਂ 'ਤੇ ਬਿਠਾ ਆਉਂਦਾ, ਆਸਣਾਂ 'ਤੇ ਬਿਠਾ ਆਉਂਦਾ, ਆਸਣ ਵਾਲਿਆਂ ਨੂੰ ਹੇਠਾਂ ਲਾ ਆਉਂਦਾ। ਧਰਤੀ 'ਤੇ ਆਕਾਸ਼ ਘਟਾਵਾ, ਚੜ੍ਹੇ ਆਕਾਸ਼ ਗਰਾਵਾ। ਸੋ ਗੁਰੂ ਸਾਹਿਬ ਦੀ ਐਸੀ ਫਿਲੋਸਫੀ ਨੂੰ ਦੇਖਦੇ ਹੋਏ, ਸਮਝਦੇ ਹੋਏ ਪੀਰ ਸਾਈਂ ਜਿਹੜਾ ਉਹ ਨਮਨ ਕਰਦਾ ਗੁਰੂ ਸਾਹਿਬ ਨੂੰ। ਲਾਸਟ ਗੱਲ ਮੈਂ ਜੇ ਇੱਕ ਤਰ੍ਹਾਂ, ਵੈਸੇ ਗੱਲਾਂ ਬਹੁਤ ਸੀਗੀਆਂ, ਕਿਉਂ ਇੱਕ ਰੱਬ ਦਿਖਾਇਆ, ਵਰਨਿਕ ਕੀਤੇ ਚਾਰ ਜਿਹੜੇ ਮਜ਼ਹਬ ਸੀਗੇ, ਮਵਰਨ ਸੀਗੇ, ਉਹਨਾਂ ਨੂੰ ਇੱਕ ਕਰਕੇ ਦਿਖਾਇਆ। ਲੰਬੀਆਂ ਗੱਲਾਂ ਨੇ ਪੇਪਰ ਦੇ ਵਿੱਚ ਡਿਸਕਸ ਕੀਤੀਆਂ ਹੋਈਆਂ। ਦੀਪ ਜੀ ਸਿਰਫ ਇੱਕ ਲਾਸਟ ਗੱਲ, ਗੁਰੂ ਨਾਨਕ ਸਾਹਿਬ ਨੂੰ ਆਪਾਂ ਉਹਨਾਂ ਦੀ ਸ਼ਤਾਬਦੀ ਮਨਾ ਰਹੇ ਹਾਂ, ਮੈਂ ਥੋੜ੍ਹਾ ਜਿਹਾ ਭਾਵੁਕ ਕਰਨ ਲੱਗਾ ਤੁਹਾਨੂੰ, ਸ਼ਤਾਬਦੀ ਮਨਾ ਰਹੇ ਹਾਂ, ਤਾਂ ਅੱਜ ਅਸੀਂ ਗੁਰੂ ਨਾਨਕ ਨੂੰ ਬੱਚੇ ਭੁੱਲ ਚੁੱਕੇ ਹਾਂ। ਗੁਰੂ ਨਾਨਕ ਨੂੰ ਅਸੀਂ ਭੁੱਲ ਚੁੱਕੇ ਹਾਂ, ਕਿਉਂ? ਕਿਉਂਕਿ ਗੁਰੂ ਸਾਹਿਬ ਕਹਿੰਦੇ ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਭਾਸ ਨਾ ਭਰਿਆ ਰਹੇ। ਦੋ ਸ਼ਬਦ ਨੇ, ਸੁਣਨਾ ਅਤੇ ਪੇਖਣਾ, ਸੁਣਨਾ ਟੂ ਹੀਅਰ ਐਂਡ ਟੂ ਸੀ। ਇਹਦੇ ਥੋੜ੍ਹੇ ਜੀ ਪਰਸ ਲੈਣੇ ਪੈਣਗੇ। ਸੁਣਨਾ ਇਹ ਨਹੀਂ ਜਿਵੇਂ ਤੁਸੀਂ ਮੈਨੂੰ ਸੁਣ ਰਹੇ ਹੋ, ਦੇਖਣਾ ਇਹ ਨਹੀਂ ਤੁਸੀਂ ਮੈਨੂੰ ਦੇਖ ਰਹੇ ਹੋ। ਇਟ ਮੀਨਸ ਸਮਥਿੰਗ ਬਿਯੋਂਡ ਦਿਸ, ਇਸ ਤੋਂ ਪਿੱਛੇ ਕੁਛ ਹੈ ਜਿਹਨੂੰ ਕਹਿੰਦੇ ਅਵੇਅਰਨੈਸ, ਜਾਗਰਤੀ। ਉਹ ਕਹਿੰਦੇ ਆ ਨਾ, ਇੰਗਲਿਸ਼ ਦਾ ਇੱਕ ਵਰਡ ਹੈ, ਉਹ ਆਈ ਸੀ, ਇਹਦਾ ਕੀ ਮਤਲਬ ਹੋਇਆ? ਆਈ ਸੀ, ਉਹ ਦੇਖਣਾ ਤਾਂ ਨਹੀਂ ਕੁਛ, ਇਟ ਮੀਨਸ ਕਿ ਸਾਨੂੰ ਕੋਈ ਕੌਂਸ਼ੀਅਨੈਸ ਆ ਰਹੀ ਹੈ ਸਾਡੇ ਅੰਦਰ। ਹਾਂ ਵੀ ਸਾਨੂੰ ਕੋਈ ਨਵਾਂ ਆਈਡੀਆ ਆ ਰਿਹਾ, ਵੀ ਸਾਨੂੰ ਸਾਡੇ ਅੰਦਰ ਕੋਈ ਜਾਗਰਤੀ ਆ ਰਹੀ ਹੈ ਕਿਸੇ ਕੰਸੈਪਟ ਪ੍ਰਤੀ, ਕਿਸੇ ਗੱਲ ਪ੍ਰਤੀ। ਤਾਂ ਉਸ ਲਿਹਾਜ਼ ਨਾਲ ਸਾਡੇ ਅੰਦਰ ਅਵੇਅਰਨੈਸ ਆਉਣੀ ਚਾਹੀਦੀ ਹੈ। ਅਸੀਂ ਸ਼ਤਾਬਦੀ ਮਨਾ ਰਹੇ ਹਾਂ, ਤਾਂ ਗੁਰੂ ਸਾਹਿਬ ਕਿਰਪਾ ਕਰਨ ਸਾਡੇ 'ਤੇ, ਸਾਡੇ ਅੰਦਰ ਅਵੇਅਰਨੈਸ ਆਵੇ, ਅਸੀਂ ਗੁਰੂ ਨਾਨਕ ਦੇ ਬਣ ਸਕੀਏ, ਤਾਂ ਜੋ ਅਸੀਂ ਗੁਰੂ ਨਾਨਕ ਸਾਹਿਬ ਦੁਆਰਾ ਦਿੱਤਾ ਸਿਧਾਂਤ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਕਤਾ ਕਲਾ, ਉਸ 'ਤੇ ਪਿਆਰਾ ਦੇ ਸਕੀਏ। ਭੁੱਲ ਚੁੱਕ ਦੀ ਖਿਮਾ। ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ, ਡਾਕਟਰ ਬਲਜਿੰਦਰ, ਮੈਡਮ ਪ੍ਰਿੰਸੀਪਲ ਦਾ, ਜਿਨ੍ਹਾਂ ਨੇ ਸਮਾਂ ਦਿੱਤਾ, ਖਿਮਾ ਦੀ ਗੁਸਤਾਖੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬਹੁਤ ਹੀ ਰਸਤਰੀ ਕੀਤਾ ਸਾਨੂੰ ਆਪਣੇ ਨਾਲ ਚੁੱਕਿਆ। ਬਿਟਵੀਨ ਦਾ ਲਾਈਨਸ ਅਤੇ ਬਿਹਾਈਂਡ ਦਾ ਲਾਈਨਸ ਬਹੁਤ ਕੁਛ ਹੁੰਦਾ, ਉਸਨੂੰ ਫੜਨ ਅਤੇ ਸਮਝਣ ਦੀ ਜਾਚ 'ਚ ਵੀ ਸਾਡੇ ਨਾਲ ਗੱਲ ਕੀਤੀ ਅਤੇ ਗੁਰੂ ਨਾਨਕ ਫਿਲੋਸਫੀ ਦੇ ਸੰਦਰਭ ਵਿੱਚ ਕੀਤੀ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਆਓ ਚੱਲਦੇ ਹਾਂ ਅੱਗੇ ਵੱਲ ਨੂੰ, ਸੁਣਦੇ ਹਾਂ ਡਾਕਟਰ ਹਰਦੇਵ ਸਿੰਘ ਹੋਰਾਂ ਨੂੰ, ਅਸਿਸਟੈਂਟ ਪ੍ਰੋਫੈਸਰ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ। ਇਹ ਆਪਣਾ ਜਿਹੜਾ ਖੋਜ ਪੱਤਰ ਹੈ ਸਾਡੇ ਨਾਲ ਸਾਂਝਾ ਕਰਨਗੇ।